Hello friends, while speaking English, pronunciation plays a prominent role, and if correct pronunciation is followed, it really gives one an edge over others. ਇਹ ਵੀ ਜ਼ਰੂਰੀ ਹੁੰਦਾ ਹੈ ਕਿ ਕੋਈ ਵੀ ਸਹੀ ਟੈਕਨੀਕ ਫੋਲੋ ਕੀਤੀ ਜਾਵੇ ਤਾਂ ਕਿ ਪ੍ਰੋਗਰੈਸ ਕੰਟੀਨਿਊਡ ਰਹੇ ਅਤੇ ਰੋਜ਼ ਕੁਝ ਨਾ ਕੁਝ ਨਵਾਂ ਸਿੱਖਿਆ ਜਾ ਸਕੇ. ਇੱਥੇ IPA ਸਿੰਬਲਸ, ਇੰਟਰਨੈਸ਼ਨਲ ਫੋਨੈਟਿਕ ਅਲਫਾਬੈਟਸ ਅਤੇ ਪੰਜਾਬੀ ਗੁਰਮੁਖੀ ਨੂੰ ਲੈ ਕੇ ਪ੍ਰੋਨੰਸੀਏਸ਼ਨ ਬਾਰੇ ਦੱਸਿਆ ਜਾ ਰਿਹਾ ਹੈ, ਜਿਸ ਨਾਲ ਕਿਸੇ ਨੂੰ ਵੀ ਇੰਗਲਿਸ਼ ਟੂ ਇੰਗਲਿਸ਼ ਲੈਂਗੁਏਜ ਡਿਕਸ਼ਨਰੀ ਵਿੱਚ ਵਰਡਸ ਨੂੰ ਵਿਦ ਪ੍ਰੋਨੰਸੀਏਸ਼ਨ ਸਰਚ ਕਰਨਾ ਈਜ਼ੀ ਹੋ ਜਾਵੇਗਾ. ਹਰ ਇੱਕ IPA ਸਿੰਬਲ ਲਈ ਪੰਜਾਬੀ 'ਚ ਕੋਈ ਨਾ ਕੋਈ ਅੱਖਰ ਜਾਂ ਸਵਰ ਅੱਖਰ ਹੈ. ਹੁਣ ਇੱਕ ਇੱਕ ਕਰਕੇ ਇਸਨੂੰ ਦੇਖੋ ਅਤੇ ਨੋਟ ਕਰ ਲਵੋ, ਫਿਰ ਇਸ ਤਰ੍ਹਾਂ ਵਰਡਸ ਨੂੰ ਲਿਖ ਕੇ ਬੋਲਣ ਅਤੇ ਡਿਕਸ਼ਨਰੀ 'ਚ ਦੇਖਣ ਦੀ ਪ੍ਰੈਕਟਿਸ ਕੀਤੀ ਜਾ ਸਕਦੀ ਹੈ. ਇੱਥੇ RP, IPA ਦੋ ਸਿੰਬਲ ਦਿੱਤੇ ਹਨ, ਪ੍ਰਾਇਮਰੀ ਸਟ੍ਰੈੱਸ, ਸੈਕੰਡਰੀ ਸਟ੍ਰੈੱਸ. ਇੱਕ ਰਾ ਲਿੰਕ ਬਾਰੇ ਵੀ ਦੱਸਿਆ ਗਿਆ ਹੈ. RP ਦਾ ਮੀਨਿੰਗ ਰਿਸੀਵਡ ਪ੍ਰੋਨੰਸੀਏਸ਼ਨ ਹੈ, IPA ਦਾ ਮੀਨਿੰਗ ਇੰਟਰਨੈਸ਼ਨਲ ਫੋਨੈਟਿਕ ਅਲਫਾਬੈਟ ਵਿਚ ਇਜ਼ ਅਕਸੈਪਟਡ ਆਲ ਓਵਰ ਦਾ ਵਰਲਡ. ਸੋ ਲੈਟਸ ਚੈੱਕ ਫਸਟ ਵਾਲਸ which are 12 in symbols, diphthongs which are 8 with their symbols, and 24 consonant symbols. So first we have vowels which are 12 in number according to IPA. So let's check. Sab to pehla itthe vowel sounds dikhaye ja rahe hain, ਜੋ ਕਿ ਉੱਪਰ ਤੋਂ ਨੀਚੇ ਤੱਕ 12 ਹਨ. ਫਸਟ ਕਾਲਮ IPA ਸਿੰਬਲ ਵਾਲਸ. ਹੁਣ ਦੂਜੇ ਵਿੱਚ ਗੁਰਮੁਖੀ ਸਿੰਬਲ ਹਨ, ਜਿਵੇਂ ਬਿਆਰੀ, ਸਿਆਰੀ, ਲਾਵਾਂ, ਦੁਲਾਵਾਂ, ਆਲ ਦੀਸ, ਕੰਨਾ, ਹੌੜਾ, ਕਨੌੜਾ. ਫਿਰ ਉਹ ਅੰਗਰੇਜ਼ੀ ਵਿੱਚ ਕਿਸ ਤਰ੍ਹਾਂ ਜਾਂ ਕਿਹੜੇ ਸ਼ਬਦਾਂ ਵਿੱਚ ਵਰਤੇ ਜਾਂਦੇ ਹਨ ਇਹ ਦੱਸਿਆ ਗਿਆ ਹੈ. ਫਿਰ ਚੌਥੇ 'ਤੇ ਗੁਰਮੁਖੀ ਟਰਾਂਸਕ੍ਰਿਪਸ਼ਨ ਕਿੱਦਾਂ ਹੋਵੇਗੀ ਇਹ ਵੀ ਦੱਸਿਆ ਗਿਆ ਹੈ. ਥੋੜ੍ਹਾ ਧਿਆਨ ਨਾਲ ਸਮਝਣਾ ਪੈਂਦਾ ਹੈ, ਥੋੜ੍ਹਾ ਮੁਸ਼ਕਿਲ ਵੀ ਹੈ, ਬਟ ਕਰਨ ਤੋਂ ਬਾਅਦ ਥੋੜ੍ਹਾ ਈਜ਼ੀ ਵੀ ਲੱਗੇਗਾ, ਔਰ ਜ਼ਿਆਦਾ ਪ੍ਰੈਕਟਿਸ ਕੀਤੀ ਗਈ ਤਾਂ ਬਹੁਤ ਈਜ਼ੀ ਹੋ ਜਾਂਦਾ ਹੈ. ਅਤੇ ਡਿਕਸ਼ਨਰੀ ਵਿੱਚ ਵਰਡ ਸਰਚ ਕਰਨੇ, ਇਟ ਬਿਕਮਸ ਵੈਰੀ ਵੈਰੀ ਈਜ਼ੀ ਐਂਡ ਕੰਫਰਟੇਬਲ. ਜਿਸ ਤਰ੍ਹਾਂ ਪਹਿਲਾ ਸਿੰਬਲ ਦੇਖੋ, ਆਈ ਦੇ ਨਾਲ ਦੋ ਡੋਟ ਲੱਗੇ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ. ਨੀਚੇ ਵਾਲੇ ਵਿੱਚ ਆਈ ਲੱਗਦੀ ਹੈ, ਉੱਪਰ ਅਤੇ ਨੀਚੇ ਛੋਟੇ ਛੋਟੀਆਂ ਲਾਈਨਸ ਖਿੱਚੀਆਂ ਹਨ. ਹੁਣ ਇਸ ਦਾ ਮੀਨਿੰਗ ਕੀ ਹੈ ਕਿ ਲੰਬੀ ਆਵਾਜ਼ ਹੈ ਬਿਹਾਰੀ ਦੀ ਪਹਿਲੇ ਵਿੱਚ, ਔਰ ਜਦੋਂ ਵੀ ਅੰਗਰੇਜ਼ੀ ਦੇ ਐਸੇ ਅੱਖਰ ਬੋਲੇ ਜਾਂਦੇ ਹਨ ਜੋ ਲੌਂਗ ਵਾਲਸ ਵਿੱਚ ਜਿਨ੍ਹਾਂ ਨੂੰ ਮੰਨਿਆ ਜਾਂਦਾ ਹੈ, ਜਿਸ ਤਰ੍ਹਾਂ ਈਟ, ਸੀ, ਲੰਬੀ ਆਵਾਜ਼, ਤਾਂ ਉਸਨੂੰ ਕਿਸ ਤਰ੍ਹਾਂ ਟਰਾਂਸਕ੍ਰਾਈਬ ਕਰਨਾ ਹੈ. ਪਹਿਲਾਂ ਈਟ ਲਿਖ ਲਿਆ, ਈਟ ਪੰਜਾਬੀ ਵਿੱਚ ਲਿਖ ਲਿਆ. ਹੁਣ ਬਿਹਾਰੀ ਲਈ ਪਹਿਲਾ ਸਿੰਬਲ ਹੈ ਆਈ ਵਾਲਾ ਬਿੰਦੀ ਨਾਲ, ਤਾਂ ਇਸ ਨੂੰ ਪਹਿਲਾਂ ਇਸ ਤਰ੍ਹਾਂ ਲਿਖ ਲੈਣਾ ਹੈ. ਅੱਗੇ ਇੱਕ ਵੀਡੀਓ ਵਿੱਚ ਵੀ ਇਹ ਦਿਖਾਇਆ ਜਾਵੇਗਾ. ਜਿਸ ਤਰ੍ਹਾਂ ਸਿੰਬਲ ਲਿਖ ਲਿਆ ਆਈ ਨਾਲ ਦੋ ਬਿੰਦੀਆਂ ਲਗਾ ਕੇ, ਇਹ ਈ ਹੋ ਗਿਆ ਲੰਬੀ ਈ. ਫਿਰ ਉਸ ਤੋਂ ਬਾਅਦ ਟੀ ਜੋੜ ਦੇਣਾ ਹੈ, ਟ ਲਈ ਟੀ ਹੈ. ਤਾਂ ਜਦ ਵੀ ਟਰਾਂਸਕ੍ਰਾਈਬ ਕਰਾਂਗੇ ਜਾਂ ਡਿਕਸ਼ਨਰੀ ਵਿੱਚ ਸਰਚ ਕਰਾਂਗੇ ਉਹ ਇਸ ਤਰ੍ਹਾਂ ਹੀ ਲਿਖਿਆ ਹੋਵੇਗਾ, ਇਹ ਸਿੰਬਲ ਪਹਿਲਾ ਪਲੱਸ ਟੀ, ਈਟ, ਇਸੇ ਤਰ੍ਹਾਂ ਹੀ ਸੀ, ਇਸੇ ਤਰ੍ਹਾਂ ਹੀ ਦੂਜਾ ਹੈ ਸਿਹਾਰੀ ਵਾਲਾ, ਇੱਟ, ਸਿੱਟ. ਤਾਂ ਸਿਹਾਰੀ ਪਲੱਸ ਟ ਦੋਨਾਂ ਨੂੰ ਜੋੜ ਕੇ ਇਸ ਤਰ੍ਹਾਂ ਡਿਕਸ਼ਨਰੀ ਵਿੱਚ ਸਰਚ ਕਰਨਾ ਹੈ. ਇਸ ਤਰ੍ਹਾਂ ਹੀ ਨੀਚੇ ਵਾਲੇ ਸਾਰੇ ਵਾਲ ਸਾਊਂਡਸ ਦਿਖਾਏ ਗਏ ਹਨ. ਥੱਲੇ ਤੱਕ ਦੇਖਿਆ ਜਾਵੇ ਤਾਂ ਊੜਾ, ਆੜਾ, ਈੜੀ, ਕਿਉਂਕਿ ਪੰਜਾਬੀ ਵਿੱਚ ਤਿੰਨ ਹੀ ਸਵਰ ਅੱਖਰ ਹਨ ਤਾਂ ਇਹੀ ਵਾਰ ਵਾਰ ਯੂਜ਼ ਕੀਤੇ ਜਾਂਦੇ ਹਨ.
ਔਰ ਪੰਜਾਬੀ ਲੈਂਗੁਏਜ ਵਿੱਚ ਆਪਣੀ ਭਾਸ਼ਾ ਵਿੱਚ ਸਿੱਖਣ ਦਾ ਮੀਨਿੰਗ ਇਹ ਹੈ ਕਿ ਇਹ ਸੌਖਾ ਹੈ ਔਰ ਜਲਦੀ ਸਮਝ ਵਿੱਚ ਆਉਂਦਾ ਹੈ ਬਿਕੋਜ਼ ਮਦਰ ਲੈਂਗੁਏਜ ਇਜ਼ ਆਲਵੇਜ਼ ਸੁਪਰੀਮ। ਜੋ ਮਰਜ਼ੀ ਭਾਸ਼ਾ ਸਿੱਖ ਲਈ ਜਾਵੇ ਪਰ ਮਦਰ ਲੈਂਗੁਏਜ ਆਪਣੀ ਮਾਤ ਭਾਸ਼ਾ ਤੋਂ ਉੱਤੇ ਕੋਈ ਬੋਲੀ ਨਹੀਂ ਹੈ, ਸੋ ਇਟ ਬਿਕਮਸ ਈਜ਼ੀਅਰ। ਹੁਣ ਅੱਗੇ ਇੱਕ ਛੋਟੀ ਜਿਹੀ ਹੋਰ ਪ੍ਰੈਕਟੀਕਲ ਐਗਜ਼ਾਮਪਲ ਦੇ ਕੇ ਸਮਝਾਇਆ ਜਾ ਰਿਹਾ ਹੈ, ਉਸਨੂੰ ਧਿਆਨ ਨਾਲ ਦੇਖੋ ਅਤੇ ਪ੍ਰੈਕਟੀਕਲ ਕਰਕੇ ਦੇਖੋ।